ਕੰਮ ਕਰਦਾ ਤੂੰ? ਪਹਿਲਾਂ ਤਾਂ ਮੈਂ ਕੁਲਫੀਆਂ ਵੇਚਦਾ ਸੀ, ਲੋਕਾਂ ਨੂੰ ਦੁਪਹਿਰ ਦੀ ਰੋਟੀ ਖਵਾਈ ਰੋਟੀ। ਹਾਂਜੀ ਹਾਂਜੀ, ਕਿਹਨੂੰ ਖਵਾਉਣਾ ਦੁਪਹਿਰ ਦੀ ਰੋਟੀ? ਦੋਨੋਂ ਤਾਂ ਖਵਾਤੀ ਜੀ, ਹੁਣ ਤੁਹਾਡੀ ਵਾਰੀ ਹੈ। ਪੰਜਾਬ ਤੇ ਪੰਜਾਬੀਆਂ ਨੇ ਆਪਣੇ ਲਈ ਚੁਣ ਕੇ ਸਰਕਾਰ ਚ ਬਿਠਾਇਆ, ਤੁਸੀਂ ਸਾਡੀ ਸਟੇਟ ਦੇ ਨੁਮਾਇੰਦੇ ਹੋ, ਨਾ ਕਿ ਕਿਸੇ ਹਾਈ ਕਮਾਂਡ ਦੇ ਤੱਲੇ। ਉਹ ਅਸੀਂ ਇੱਥੇ ਖਾਲੜੇ ਵਰਗਿਆਂ ਦਾ ਨਹੀਂ ਪਤਾ ਲੱਗਣ ਦਿੱਤਾ, ਆ ਕਿੰਨੇ ਜਥੇਦਾਰ ਟੰਗ ਤੇ